Of
सब कोई चलन करते हैं चरण निवास
का
सब कोई चल कहते है पूरा सोतर तेरा के हाथ सो कह के हाथ ना जानो जित बह सर्व समाले जित बह सर्व समाले ना जानो सब कोई चल कहत है उहा दर्शन के ताई दुख भूख तीरथ किए जोगी जति जुगत में रहते कर कर पदवे जित दार बसे जित दार बसे कौन दार कहिए सो दार तेरा के हाँ जित दार बसे कौन दार कहिए तरा भीतर दरा भीतर दर कमन लहे जिस दर कारण फेरा उदासी सब कोई चलन कहत है उमा सो दार कोई आए कहे सो दार कोई आए कहे जित दार वसे सब कोई चलन कहत है उमा चलन कहत है उहा बेगमपुरा शहर कोना बेगमपुरा शहर कोना भूख पदोर नहीं तैपा तै मरण ना जीवन ना सोग ना अरखा तै जन्म तै मरण ना जीवन सोग ना अरखा सच नाम की अमृत वर्खा सब कोई चलन कहत है बेगमपुरा शहर को नाम दुख अदो नहीं
ना खता ना तरस जवार, सब कोई चलन कहते है उमा। अब मैं खूब वतन गए पाई, अब मैं खूब वतन गए पाई, उमा खैर सदा मेरा भाई। कोई बगावत नहीं, उत्थे कोई धरने नहीं लगते, उत्थे कोई स्ट्राइक नहीं होंगे, बड़ी शांति ऐसे में रुकना चाहना। पिछले शब्द बाबा कबीर जी के शब्द नाल इस शब्द का बड़ा संबंध है, क्योंकि पिछली बार बाबा कबीर जी ने इस्लाम नूं मुखातब करके कुछ आख्या सी, क्योंकि पहला कह चुके ने नाम हिंदू ना मुसलमान। क्यों कह लगे पिछली बार ये लफ्ज आए सन, कह लगे हे मुल्ला मैं तेरे खुदा नू अल्लाह नू नहीं जानता, ना मैं मिलना चाहता, क्योंकि उन्हू मिलना आसान नहीं। इस किस्म का सारा शब्द का भाव से उनके पैरोकार उनके दर ते रहन वाले काजी मुलाने फरिश्ते सैकड़िया हजारों की तादाद विच ने, ते उनके द्वारे उन्हें घेरा पाया होया है। उन्हें दी मर्जी बिना कोई खुदा नूं किवें मिल सकदा है, अज भी इहो हालत है। अपने अल्लाह नूं सतवें आसमान ते आख दिता है, ताकि कोई आदमी उत्थे पहुंच ही ना सके। पिछली बार ऐसा ख्याल इस्लाम नूं मुखातब करके बाबा कबीर जी ने दिता सी, तेरा अल्लाह सतवें आसमान ते रहिंदा है, उनके दुआले सत्तर साह सलार है जान के। अगे जवा के आखे उन्हें सेहत जो कही थी कोट अठासी करोड़ शेख रहते नहीं होंगे दुआले। मैं ऐसे अल्लाह नूं नहीं जानता, ना मैं मिलना चाहना, जिथे मेरी पहुंच ही नहीं, जिहड़ा मेरे नाल संबंधित ही नहीं हो सकता, मैनू खुदा नहीं चाहिए। इस बार मैं सिखे पीछे अगे जावा, इस बार ब्राह्मण नूं मुखातब करदे ने, क्योंकि दोहां ने आम मनुख नूं खुदा ते बहुत अगली गल है ना, अल्लाह नूं मिलना भगवान नूं मिलना ते बड़ी वड्डी गल है। तुसीं अज भी कदी साउथ विच जाओ ना, मंदरां विच देवतियां नूं मिलना भी उन्हां दी मर्जी बिना नहीं हुंदा, बकायदा कहानियां घटदे ने। अज भगवान जगन्नाथ इत्थे नहीं ने, किते हां जे तुसीं इन्नी भेटा दिओ कि असीं भगवान नूं बुला सकने, मेरा मतलब कहिंदा एग्जाम्पल हन बीतियां ने, भगवान नूं मिलना तां अल्लाह नूं मिलना तां अगली गल है। उन्होंने उसके राह विच भी मनुख नूं बहुत सारे लालच दित्ते, ताकि मनुख इत्थों तक पहुंचण लई साडा पैरोकार बनिया रहे। चलो खुदा नूं मनण वाला खुदा प्रसू
ਰੱਬ ਪ੍ਰਸਤਾ ਕੋਈ ਵਿਰਲਾ ਹੋਏਗਾ ਜਿਹੜਾ ਕੋਈ ਕੁਰਬਾਨੀ ਤੇ ਜ਼ਿਆਦਾ ਸਾਡੀ ਮਰਜ਼ੀ ਨਾਲ ਚੱਲੇਗਾ। ਇਸ ਲਈ ਕਿ ਮੈਂ ਭਗਵਾਨ ਨੂੰ, ਮੈਂ ਖੁਦਾ ਨੂੰ ਮਿਲ ਰਿਹਾ। ਇੱਥੇ ਵੱਡੀ ਗੱਲ ਹੈ ਨਾ, ਸਾਰੇ ਲੋਕ ਖੁਦਾ ਨੂੰ ਮਿਲਣ ਲਈ ਬਹੁਤੇ ਚਾਹਤਵੰਦ ਨਹੀਂ ਹੁੰਦੇ, ਪਰ ਉਹਨਾਂ ਦੇ ਦੁਆਲੇ ਆਪਣੀਆਂ ਲੋੜਾਂ, ਆਪਣੀਆਂ ਖੁਸ਼ੀਆਂ, ਸੁੱਖ ਤੇ ਹੁੰਦੇ ਹੀ ਨੇ ਨਾ। ਉਹ ਚਾਹੁੰਦੇ ਨੇ ਦੁਨੀਆਂ ਅੰਦਰ ਸੁੱਖ ਰਹੀਏ, ਅਗਾਂਗਾ ਤੇ ਕਿੰਨੇ ਵੇਖਿਆ ਖੁਦਾ, ਇਸੇ ਲਈ ਘਰ ਤਾਂ ਬਣ ਗਈਆਂ। ਇਹ ਜੱਗ ਮਿੱਠਾ, ਅਗਲਾ ਕਿ ਮਿੱਠਾ। ਸਿਆਣੇ ਸਨ ਉਹ ਧਾਰਮਿਕ ਆਗੂ, ਉਹਨਾਂ ਆਖਿਆ ਪਹਿਲਾਂ ਇਹਨਾਂ ਦੇ ਸਾਹਮਣੇ ਨੇੜੇ ਦੇ ਸੁੱਖ ਰੱਖ ਦੇਈਏ, ਜਿਹੜੀ ਇਹਨਾਂ ਦੀ ਚਾਹਤ ਹੈ ਉਹਦੇ ਲਈ ਸਾਡੇ ਪਿੱਛੇ ਤੁਰ। ਇਸ ਲਈ ਦੋ ਨਾਂ ਬੜੇ ਮਸ਼ਹੂਰ ਕਰ ਦਿੱਤੇ, ਜਿਹਨੂੰ ਆਖਿਆ ਇੱਕ ਨੂੰ ਬਹਿਸ਼ਤ, ਮੁਸਲਮਾਨ ਨੇ, ਇਸਲਾਮ ਨੇ ਬਹਿਸ਼ਤ ਆਖਿਆ, ਤੇ ਬ੍ਰਾਹਮਣ ਨੇ ਉਸਦਾ ਨਾਂ ਸਵਰਗ ਆਖਿਆ। ਅਜੇ ਸਵਰਗ ਵਿੱਚ ਰੱਬ ਦਾ ਘਰ ਨਹੀਂ, ਕੇਵਲ ਐਸ਼ ਪ੍ਰਸਤੀ ਦਾ ਸਾਧਨ ਹੈ, ਬਹਿਸ਼ਤ ਵੀ ਰੱਬ ਦਾ ਘਰ ਨਹੀਂ। ਜਦੋਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਗੌਰ ਨਾਲ ਵਾਚਾਂਗੇ ਨਾ, ਸਟੱਡੀ ਕਰਾਂਗੇ, ਉਦੋਂ ਪਤਾ ਲੱਗੇਗਾ ਕਿ ਮਨੁੱਖਤਾ ਨਾਲ ਕਦੋਂ ਤੋਂ ਇਹ ਕਹਿਰ ਵਾਪਰ ਰਿਹਾ। ਬੜੇ ਭੋਲੇ ਨੇ ਲੋਕ, ਮਨੁੱਖਤਾ ਭੋਲੀ ਸਦੀਆਂ ਤੋਂ ਇਹਨਾਂ ਦੇ ਨਜਾਸਿਆਂ ਵਿੱਚ ਆ ਰਹੀ, ਇਹਨਾਂ ਦੀ ਮਰਜ਼ੀ ਚੱਲ ਰਹੀ, ਅੱਜ ਵੀ ਚੱਲ ਰਹੀ ਹੈ। ਮਤਲਬ ਮਨੁੱਖ ਇਹਨਾਂ ਦਾ ਗੁਲਾਮ ਹੋ ਚੁੱਕਾ ਹੈ। ਹੁਣ ਇਸਲਾਮ ਨੇ ਖੁਦਾ ਦੀ ਗੱਲ ਤੇ ਉਸ ਤੋਂ ਅਗਲੀ ਸੀ ਨਾ, ਉਹਨੇ ਸਭ ਤੋਂ ਪਹਿਲਾਂ ਬਹਿਸ਼ਤ ਦੀ ਗੱਲ ਦਿੱਤੀ, ਕਿਉਂਕਿ ਬਹਿਸ਼ਤ ਵਿੱਚ ਖੁਦਾ ਨੇ ਖੁਦਾ ਦੀਆਂ ਨਿਯਮਤਾਂ ਆ ਫਰਕ। ਇਸ ਲਈ ਕਹਿੰਦੇ ਨੇ ਜਦੋਂ ਬਾਬਾ ਆਦਮ ਨੂੰ ਪੈਦਾ ਕੀਤਾ ਨਾ, ਖੁਦਾ ਨੇ ਆਪਣੇ ਕੋਲ ਨਹੀਂ ਰੱਖਿਆ, ਬਹਿਸ਼ਤ ਵਿੱਚ ਛੱਡ ਦਿੱਤਾ। ਲੈ ਸੁਖ ਪਾ, ਸੁਖ ਵੇਖ, ਬਹਿਸ਼ਤ ਖੁਦਾ ਦਾ ਘਰ ਨੇ, ਉੱਥੇ ਐਸ਼ ਦੇ ਸਮਾਨ ਨੇ, ਸੁਰਖ ਸ਼ਰਾਬ ਹੈ, ਹੂਰਾ ਨੇ। ਜਦੋਂ ਇਸਲਾਮ ਦੀ ਮਿਥਾਸਿਕ ਇਸ਼ਤੀ ਪੜ੍ਹਨੇ, ਉੱਥੇ ਬਹਿਸ਼ਤ ਦਾ ਰੂਪ ਇਹ। ਤੇ ਜੇ ਤੂੰ ਪੱਕਾ ਮੁਸਲਮਾਨ ਬਣ ਜਾਏ, ਉੱਥੇ ਇਹ ਨਹੀਂ ਲਿਖਿਆ ਮੁਸਲਮਾਨ ਪੱਕਾ ਬਣ ਜਾਏ ਕਿ ਤੈਨੂੰ ਖੁਦਾਵੰਦ ਆਪਣੀ ਗੋਦ ਵਿੱਚ ਲੈ, ਨਹੀਂ, ਬਲਕਿ ਤੈਨੂੰ ਬਹਿਸ਼ਤ ਵਿੱਚ ਨਿਵਾਸ ਮਿਲੇਗਾ। ਲਾਲਚ, ਬਹਿਸ਼ਤ ਵਿੱਚ ਨਿਵਾਸ ਮਿਲੇਗਾ। ਉੱਥੇ ਕੀ ਹੈ? ਸ਼ਰਾਬ ਹੈ, ਉਹਨਾਂ ਨੂੰ ਸੁੱਖ ਦੇ ਸਮਾਨ ਸੰਸਾਰ ਦੇ ਮਨੁੱਖ ਨੂੰ ਇਹ ਨਾ ਚੀਜ਼ਾਂ ਦੀ ਲੋੜ ਹੈ, ਇਹ ਛੇਤੀ ਪ੍ਰਾਪਤ ਸਾਡੇ ਪਿੱਛੇ ਲੱਗੇਗਾ। ਖੁਦਾ ਨੂੰ ਤੇ ਕੋਈ ਕੋਈ ਮਿਲਣ ਵਾਲਾ ਹੋਏਗਾ। ਹੁਣ ਦੇਖੋ ਦੋਹਾਂ ਪਾਸੇ, ਇਹ ਨਹੀਂ ਕਿ ਨਿਰਾ ਇਸਲਾਮ ਵਾਲੀ ਸੀ, ਮੁੱਲਾ ਹੀ ਇਹ ਗੱਲ ਕਹਿ ਰਿਹਾ ਸੀ, ਬ੍ਰਾਹਮਣ ਨੇ ਵੀ ਉਹ ਗੱਲ ਕੀਤੀ। ਉਹਨੇ ਆਪਣੇ ਬੇਸ਼ ਦਾ ਨਾਂ ਸਵਰਗ ਰੱਖ ਲਿਆ, ਉਹਨੇ ਸਵਰਗ ਰੱਖ ਲਿਆ। ਹੁਣ ਅਜੀਬ ਗੱਲ ਹੈ, ਜੇ ਸਵਰਗ ਹੈ ਤੇ ਉਹਦੇ ਵਿੱਚ ਕੀ ਹੈ? ਉਹ ਇਸਤੀ ਪੜ੍ਹ ਲਓ, ਸਵਰਗ ਦਾ ਰਾਜਾ ਇੰਦਰ ਹੈ, ਤੇ ਇੰਦਰ ਦੇ ਦਰਬਾਰ ਵਿੱਚ ਕੀ ਹੈ? ਸ਼ਰਾਬ ਦੇ ਦੌਰ ਚੱਲਦੇ, ਨਾਚ ਗਾਣਾ ਹੁੰਦਾ ਹੈ, ਬਿਸ਼ ਤੇ ਸਵਰਗ ਦਾ ਪ੍ਰੋਗਰਾਮ ਬੜਵਾ ਮਿਲਵਾ ਜੁਲਵਾ। ਬਲਕਿ ਮੈਂ ਚਾਰ ਛੇ ਦਿਨ ਹੀ ਹੋਏ ਇਸਤੀ ਪੜ੍ਹ ਗਿਆ ਸੀ, ਤੇ ਹੈਰਾਨ ਹੁੰਦਾ ਸੀ ਕਿ ਸਾਡੇ ਘਰ ਵਿੱਚ ਕਿਵੇਂ ਪ੍ਰਵੇਸ਼ ਕਰ ਰਹੀ ਹੈ। ਆ ਗੁਰਬਿਲਾਸ ਪਾਤਸ਼ਾਹੀ ਛੇਵੀਂ, ਜਿਹਦੇ ਪਿੱਛੇ ਬੜਾ ਰੌਲਾ ਪਿਆ, ਉਸੇ ਨੂੰ ਉਹਦੇ 'ਤੇ ਇਤਰਾਜ਼ ਕਰਨ 'ਤੇ ਲਿਖਣ ਲਈ ਆਪਣੇ ਕੋਲ ਇੱਥੇ ਬਜ਼ੁਰਗ ਬੈਠਾ, ਜਿਹੜਾ ਗੁਰਬਖਸ਼ ਸਿੰਘ ਕਾਲ ਅਫਗਾਨ ਟਰਾਂਟੋ ਵਿੱਚ, ਉਹਨੂੰ ਸਿਰਫ ਛੇਕਿਆ ਗਿਆ ਤੇ ਇਸੇ ਲਈ, ਕਿਉਂਕਿ ਉਹਨੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਪ੍ਰਤੀ ਇਹਨਾਂ ਕੋਲ ਜਵਾਬ ਮੰਗਿਆ ਵੀ ਇਹ ਗੁਰਮਤ ਕਿੱਥੇ, ਜਵਾਬ ਹੈ ਨਹੀਂ, ਜ਼ਬਾਨ ਬੰਦ ਕਰ। ਹੁਣ ਆ ਕੁਝ ਦਿਨ ਹੋਏ, ਮੈਂ ਇਸ ਗੱਲ ਦਾ ਜ਼ਿਕਰ ਵਿਸ਼ਨੂੰ ਕਿਵੇਂ ਕੀਤਾ, ਕੁਝ ਦਿਨ ਹੋਏ ਪੜ੍ਹ ਰਿਹਾ ਸਾਥੀ, ਮੈਂ ਹੈਰਾਨ ਹੋਇਆ
ਉਹਦੇ ਵਿੱਚ ਇੱਥੋਂ ਤੱਕ ਲਫ਼ਜ਼ ਨੇ ਸਾਡੇ ਨਾਲ ਵੇਖੋ ਸਾਡੇ ਘਰ ਵਿੱਚ ਕਿਵੇਂ ਪ੍ਰਵੇਸ਼ ਹੁੰਦਾ ਇੱਥੋਂ ਤੱਕ ਲਫ਼ਜ਼ ਨੇ ਕਿ ਕੌਲਾਂ ਨੂੰ ਜਦੋਂ ਗੁਰੂ ਹਰਗੋਬਿੰਦ ਸਾਹਿਬ ਲੈ ਆਏ ਇੱਕ ਮੁਸਲਮਾਨ ਕਾਜ਼ੀ ਦੀ ਲੜਕੀ ਨੂੰ ਮੈਂ ਉਸ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ ਸਿਰਫ ਉਸ ਲਫ਼ਜ਼ 'ਤੇ ਪਹੁੰਚਣਾ ਚਾਹੁੰਦਾ ਸੌਖੀ ਤਾਂ ਬੜੀ ਲੰਬੀ ਘੜੀ ਗੁਰੂ ਕੀ ਬੜੀ ਬੇਅਦਬੀ ਹੈ ਇਸ ਵਿੱਚ ਇਹਦੇ ਵੀ ਤਜਵਾਬ ਹੁੰਦੇ ਸੀ ਚਲੋ ਖੈਰ ਜਦੋਂ ਲਿਆਏ ਤਾਂ ਕੁਛ ਦਿਨਾਂ ਬਾਅਦ ਕੌਲਾਂ ਪੁੱਛਦੀ ਹੈ ਗੁਰੂ ਹਰਗੋਬਿੰਦ ਸਾਹਿਬ ਨੂੰ ਇਹ ਗੁਰਬਿਲਾਸ ਪਾਤਸ਼ਾਹੀ 6ਵੀਂ ਵਿੱਚ ਤੁਸੀਂ ਆਪ ਪੜ੍ਹ ਸਕਦੇ ਹੋ ਪੁੱਛਦੀ ਹੈ ਕਿ ਮਹਾਰਾਜ ਮੈਂ ਮੁਸਲਮਾਨ ਘਰ ਵਿੱਚ ਪੈਦਾ ਹੋਈ ਹਾਂ ਤੁਰਕ ਦੀ ਬੇਟੀ ਕਾਜ਼ੀ ਦੇ ਤੁਸੀਂ ਮੈਨੂੰ ਆਪਣੇ ਚਰਨਾਂ ਵਿੱਚ ਮੈਨੂੰ ਆਪਣੇ ਸਨੇਹ ਵਿੱਚ ਇੰਨੀ ਥਾਂ ਦਿੱਤੀ ਕਿਸ ਕਰਮਾਂ ਦਾ ਫਲ ਹੈ ਐਸੇ ਸਵਾਲ ਜਵਾਬ ਅਤੇ ਉੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜਾ ਜਵਾਬ ਦਿੰਦੇ ਨੇ ਮੈਂ ਉਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਪੜ੍ਹ ਲਓ ਅਤੇ ਕਹੋ ਮੈਂ ਪੜ੍ਹਾ ਸਕਦਾ ਮੇਰੇ ਕੋਲ ਨੌਜਵਾਨ ਗੁਰੂ ਹਰਗੋਬਿੰਦ ਪਾਤਸ਼ਾਹ ਆਖਦੇ ਨੇ ਕੌਲਾਂ ਤੂੰ ਪਿਛਲੇ ਜਨਮ ਵਿੱਚ ਦੇਖੋ ਆਪਣੇ ਵੀ ਪਿਛਲੇ ਜਨਮ ਗੁਰੂ ਦਸਮ ਪਾਤਸ਼ਾਹ ਜੀ ਨੂੰ ਵੀ ਪਿਛਲੇ ਜਨਮ ਨਾਲ ਜੋੜਿਆ ਇੱਥੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ ਕੌਲਾਂ ਪਿਛਲੇ ਜਨਮ ਵਿੱਚ ਤੂੰ ਇੰਦਰ ਦੇ ਦਰਬਾਰ ਦੀ ਅਪਛਰਾ ਉਰਵਸੀ ਸੀ ਉੱਥੇ ਨਾਚ ਕਰਦੀ ਸੀ ਇੰਦਰ ਦੇ ਦਰਬਾਰ ਦੀ ਅਪਛਰਾ ਸੀ ਨਾਚੀ ਸੀ ਤੂੰ ਉੱਥੇ ਰਾਜਾ ਇੰਦਰ ਨੂੰ ਰਿਝਾਉਣ ਲਈ ਪ੍ਰਸੰਨ ਕਰਨ ਲਈ ਨੱਚ ਰਹੀ ਸੀ ਤੇ ਕਪਲ ਮੁਨੀ ਰਿਸ਼ੀ ਉੱਥੇ ਆ ਗਿਆ ਉਹਨੇ ਤੇਰਾ ਨਾਚ ਅਤੇ ਤੇਰਾ ਰੂਪ ਦੇਖਿਆ ਮੋਹਿਆ ਗਿਆ ਉਹਦੇ ਮਨ ਵਿੱਚ ਖਿਆਲ ਆਇਆ ਇੱਕ ਵਾਰ ਇਹ ਉਹਦੀ ਸੁੰਦਰ ਲੜਕੀ ਮੇਰੇ ਵੱਲ ਨਿਗਾਹ ਭਰ ਕੇ ਦੇਖ ਤਾਂ ਲਵੇ ਪਰ ਤੂੰ ਉਹਦੇ ਵੱਲ ਦੇਖਿਆ ਵੀ ਨਾ ਕੇਵਲ ਰਾਜਾ ਇੰਦਰ ਨੂੰ ਪ੍ਰਸੰਨ ਕਰਨ ਵਿੱਚ ਲੱਗੀ ਹੋਈ ਸੀ ਕਪਲ ਮੁਨੀ ਨੂੰ ਰਿਸ਼ੀ ਨੂੰ ਕ੍ਰੋਧ ਆਇਆ ਗੁੱਸਾ ਆਇਆ ਚੰਗੇ ਰਿਸ਼ੀ ਹੋਏ ਉਹਨੇ ਸ਼ਰਾਪ ਦੇ ਦਿੱਤਾ ਵੀ ਤੂੰ ਮੇਰਾ ਸਤਿਕਾਰ ਨਹੀਂ ਕੀਤਾ ਜਾਂ ਤੁਰਕਾਂ ਦੇ ਘਰ ਪੈਦਾ ਹੋਵੇਗਾ ਇਹੋ ਤੇਰਾ ਜਨਮ ਤੁਰਕ ਗੁਰੂ ਹਰਗੋਬਿੰਦ ਸਾਹਿਬ ਦੇ ਮੂੰਹ ਵਿੱਚ ਪਾ ਕੇ ਇਹ ਗੱਲ ਲਿਖਾਈ ਜਾ ਰਹੀ ਹੈ ਸਾਡੇ ਗ੍ਰੰਥ ਵਿੱਚ ਨਾਮ ਗੁਰੂ ਹਰਗੋਬਿੰਦ ਗੁਰੂ ਬਿਲਾਸ ਪਾਤਸ਼ਾਹੀ 6ਵੀਂ ਜ਼ਬਾਨ ਵਰਤੀ ਜਾ ਰਹੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਕਹਿਣ ਲੱਗੇ ਤਾਂ ਤੂੰ ਤੁਰਕ ਦੇ ਘਰ ਜਨਮ ਲਿਆ ਤੇ ਜਿਸ ਵਕਤ ਅਪਸ਼ਰਾ ਨੂੰ ਪਤਾ ਲੱਗਾ ਵੀ ਮੈਨੂੰ ਇਸ ਤਰ੍ਹਾਂ ਦਾ ਸ਼ਰਾਬ ਮਿਲ ਗਿਆ ਉਹਨੇ ਹੱਥ ਜੋੜ ਕੇ ਖੜੀ ਹੋ ਕੇ ਆਖਿਆ ਰਿਸ਼ੀ ਜੀ ਮੈਂ ਕਦੋਂ ਬਖਸ਼ੀ ਜਾਵਾਂਗੀ ਕਹਿਣ ਲੱਗੇ ਚੰਗਾ ਗੁਰੂ ਨਾਨਕ ਦੀ 6ਵੀਂ ਜੋਤ ਗੁਰੂ ਹਰਗੋਬਿੰਦ ਸਾਹਿਬ ਆਉਣਗੇ ਉਹ ਤੈਨੂੰ ਪ੍ਰਵਾਨ ਕਰਨਗੇ ਤਾਂ ਤੂੰ ਮੇਰੇ ਕੋਲ ਆਉਂਦਾ ਹੁਣ ਸੋਚਿਓ ਸਾਡੇ ਘਰ ਤੱਕ ਕਿਵੇਂ ਗੱਲ ਪਹੁੰਚੀ ਰਾਜੇ ਇੰਦਰ ਦੇ ਦਰਬਾਰ ਦੀ ਨਾਚੀ ਅਪਛਰਾ ਅੱਜ ਕੌਲਾ ਨਾ ਰਹੀ ਸਿੱਖਾਂ ਦੀ ਮਾਤ ਕੌਲਾ ਬਣ ਕੇ ਮਾਤ ਕੌਲਾ ਵਧੀਕੀਆਂ ਕਿੰਨੀਆਂ ਹੋ ਰਹੀਆਂ ਨੇ ਇਤਿਹਾਸਿਕ ਤੌਰ 'ਤੇ ਸਾਡੇ ਨਾਲ ਕੀ ਹੋ ਰਿਹਾ ਮੈਂ ਤੁਹਾਨੂੰ ਐਗਜ਼ਾਮਪਲ ਇਸ ਲਈ ਦਿੱਤੀ ਹੈ ਕਿ ਆਖਿਰ ਸਵਰਗ ਵਿੱਚ ਅਤੇ ਬਹਿਸ਼ਤ ਵਿੱਚ ਅੰਤਰ ਕੀ ਹੋਇਆ ਮੈਂ ਇਹ ਸਾਖੀ ਤਾਂ ਨਾਲ ਸੰਬੰਧਿਤ ਸੀ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਬਹਿਸ਼ਤ ਵਿੱਚ ਵੀ ਸੁਰਖ ਸ਼ਰਾਬ ਹੈ ਪੂਰਾ ਨੇ ਬ੍ਰਹਮਣ ਦੇ ਸਵਰਗ ਵਿੱਚ ਵੀ ਇੰਦਰ ਰਾਜੇ ਦਾ ਦਰਬਾਰ ਹੈ ਉੱਥੇ ਨਾਚ ਗਾਣੇ ਨੇ ਸ਼ਰਾਬ ਦੇ ਦੌਰ ਚੱਲਦੇ ਇੱਕੋ ਜਿਹੇ ਹੋ ਗਏ ਦੋਵੇਂ ਹੁਣ ਮਸਲਾ ਆਇਆ ਰੱਬ ਦੇ ਰਹਿਣ ਦਾ ਇਹ ਤਾਂ ਸੀ ਨਾ ਪਹਿਲੇ ਲਾਲਚ ਤੂੰ ਮੁਸਲਮਾਨ ਬਣ ਤੈਨੂੰ ਆ ਮਿਲੇਗਾ ਜੇ ਤੂੰ ਪੂਰਨ ਬ੍ਰਹਮਨਿਜ਼ਮ 'ਤੇ ਵਿਸ਼ਵਾਸ ਕਰੇ ਤਾਂ ਤੈਨੂੰ ਸਵਰਗ ਮਿਲੇਗਾ ਹਾਲਾਂਕਿ ਗੁਰੂ ਨੇ ਇੱਕ ਆਵਾਜ਼ ਦਿੱਤੀ ਕਹਿਣ ਲੱਗੇ ਸੁਰਗ ਨਰਕ ਤੇ ਕਿਆ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੂਰ ਅਰਦੇ
ਗੁਰਮਤੀ ਕਹਿੰਦੀ ਉਹਨੇ ਸਵਰਗ ਆਖ ਦਿੱਤਾ, ਉਹਨੇ ਬਹਿਸ਼ਤ ਆਖ ਦਿੱਤਾ। ਹੁਣ ਮਸਲਾ ਆ ਗਿਆ ਪਹਿਲੇ ਗੱਲ ਤੋਂ ਬਾਅਦ ਅਗਲਾ ਉਹ ਹੈ ਰੱਬ ਦੇ ਵਸਣ ਦੀ ਥਾਂ। ਉਹਨੇ ਵੀ ਸੱਤਵੇਂ ਆਕਾਸ਼ ਵਿੱਚ ਆਖ ਦਿੱਤੀ ਤੇ ਬ੍ਰਾਹਮਣ ਨੇ ਇਸ ਰੱਬ ਦੇ ਟਿਕਾਣੇ ਦਾ ਨਾਮ ਬੈਕੁੰਠ ਰੱਖ ਲਿਆ, ਬੈਕੁੰਠ ਰੱਖ ਲਿਆ। ਤੇ ਉਹਨੇ ਆਖਿਆ ਬੈਕੁੰਠ ਨਗਰ ਜਿਹੜਾ ਨਾ ਉਹ ਵੀ ਕਿਸੇ ਆਸਮਾਨ ਤੇ ਲਓ। ਹੁਣ ਫਿਰ ਆਪਣੀਆਂ ਸਾਫੀਆਂ ਮੈਂ ਤੁਹਾਡੇ ਚਾਹੁੰਦਾ ਕਿ ਸਾਨੂੰ ਆਪਣੀ ਚੇਤਨਤਾ ਵੀ ਜਾਗੇ, ਪਤਾ ਲੱਗੇ ਸਾਡੇ ਵੇਲੇ ਚ ਕੀ ਹੈ। ਹੁਣ ਸਾਡੇ ਵੇਲੇ ਵਿੱਚ ਕੀ ਆਇਆ ਨਾ, ਉਹਨਾਂ ਕਿਉਂਕਿ ਆਖਿਆ ਸੀ ਕਿ ਬੈਕੁੰਠ ਵੀ ਕਿਤੇ ਸੱਤਵੇਂ ਆਕਾਸ਼ ਤੇ ਹੀ ਜਾਂ ਪਤਾਲ ਵਿੱਚ। ਇੱਥੇ ਸਮਝ ਲਓ ਗੁਰੂ ਨੂੰ ਇਹ ਗੱਲ, ਬਾਬਾ ਕਬੀਰ ਨੂੰ ਇਹ ਗੱਲ ਕਿਉਂ ਕਹਿਣੀ ਪਈ। ਕਹਿਣ ਲੱਗੇ ਸਭ ਕੋਈ ਚਲਣ ਕਹਿਤ ਹੈ, ਉਹ ਸਾਰੇ ਚਾਹੁੰਦੇ ਨੇ ਅਸੀਂ ਬੈਕੁੰਠ ਵਿੱਚ ਜਾਈਏ, ਉੱਥੇ ਰੱਬ ਨੂੰ ਮਿਲੀਏ, ਪਰ ਨਾ ਜਾਣੋ ਬੈਕੁੰਠ ਹੈ। ਸਭ ਕੋਈ ਚਲਣ ਕਹਿਤ ਉਹ ਨਾ ਜਾਣੋ ਬੈਕੁੰਠ ਹੈ ਕਹਾਂ। ਕਿਸੇ ਨੂੰ ਪਤਾ ਨਹੀਂ ਬੈਕੁੰਠ, ਜਿਹਨੇ ਸੱਤਵੇਂ ਆਕਾਸ਼ ਤੇ ਬੈਠੇ ਹੋਏ ਖੁਦਾਵੰਦ ਅੱਲਾ ਤਾਲਾ ਦਾ ਟਿਕਾਣੇ ਦਾ ਕੋਈ ਪਤਾ ਨਹੀਂ। ਇਸੇ ਤਰ੍ਹਾਂ ਬ੍ਰਾਹਮਣ ਦੇ ਬੈਕੁੰਠ ਦੇ ਟਿਕਾਣੇ ਦਾ ਕੋਈ ਪਤਾ ਨਹੀਂ। ਗੁਰਬਾਣੀ ਨੇ ਬਾਰ ਬਾਰ ਇੱਕ ਗੱਲ ਸਮਝਾ ਦਿੱਤੀ ਕਿ ਬੈਕੁੰਠ ਨਗਰ ਕੋਈ ਐਸਾ ਨਗਰ ਨਹੀਂ ਜਿੱਥੇ ਰੱਬ ਬੈਠਾ ਹੈ। ਸਰਗੁਣ ਬਾਣੀ ਵਿੱਚ ਕਿਹਾ ਇੱਕ ਥਾਂ ਤੇ ਨਹੀਂ, ਇੱਥੋਂ ਤੱਕ ਆਖ ਦਿੱਤਾ ਰੱਬ ਕਿੱਥੇ ਹੈ, ਇੱਥੇ ਸਾਡੇ 'ਚ ਇੱਕ ਨਾਮ ਹੀ ਬਦਲ ਦਿੱਤਾ, ਨਾਮ ਬਦਲ ਦਿੱਤਾ। ਕਹਿਣ ਲੱਗੇ ਮੈਂ ਤੁਹਾਨੂੰ ਰੱਬ ਦੇ ਮਿਲਣ ਦਾ ਟਿਕਾਣਾ ਕਿਸੇ ਬੈਕੁੰਠ ਦੀ ਉਹ ਗੱਲ ਕਰਦਾ, ਬਲਕਿ ਗੁਰੂ ਕਹਿੰਦੇ ਮੇਰੇ ਕੋਲੋਂ ਕੋਈ ਪੁੱਛੇ ਬੈਕੁੰਠ ਨਗਰ ਕੋਈ ਐਸਾ ਹੈ ਜਿੱਥੇ ਜਿਹੜਾ ਉਹ ਵੀ ਉਚਾਈ ਵਿੱਚ ਜਾਣੇਗਾ, ਉੱਚਾ ਤੇ ਉਹ ਵੀ ਸੱਤਵੇਂ ਆਕਾਸ਼ ਤੇ ਮਿਲੇਗਾ। ਪਰ ਗੁਰੂ ਨੇ ਕਹਿ ਦਿੱਤਾ ਸਾਧ ਸੰਗਤ ਬੈਕੁੰਠੇ ਆਏ, ਉਹਨੇ ਲਫ਼ਜ਼ ਵੀ ਆਇਆ। ਹੁਣ ਦੇਖੋ ਬਦੀ ਕੀ ਹੋਈ। ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹ ਲਓ ਚੰਗੀ ਤਰ੍ਹਾਂ, ਉਹਦੀ ਸਟੱਡੀ ਕਰੋ। ਗੁਰੂ ਕਹਿ ਰਿਹਾ ਇਹ ਠੀਕ ਹੈ, ਰੱਬ ਸੱਚਖੰਡ ਵਿੱਚ ਰਹਿੰਦਾ। ਆਪਾਂ ਪੜ੍ਹਨੇ ਹਾਂ ਸੱਚਖੰਡ ਦੱਸੇ ਨਿਰੰਕਾਰ ਰਹਿੰਦਾ। ਪਰ ਕਹਿਣ ਲੱਗੇ ਇੱਕ ਖਿਆਲ ਕਰੀ, ਉਹ ਸੱਚਖੰਡ ਕਿਸੇ ਸੱਤਵੇਂ ਆਕਾਸ਼ ਤੇ ਨਹੀਂ। ਹੁਣ ਆਹ ਫਰਕ ਜਿਹੜਾ ਹੈ ਨਾ ਉਹ ਬਾਬਾ ਕਬੀਰ ਕੱਢਣਾ ਚਾਹੁੰਦੇ ਨੇ, ਇਹ ਤੁਹਾਡੇ ਤੱਕ ਤਾਂ ਪਹੁੰਚਾਉਣਾ ਚਾਹੁੰਦਾ। ਹੁਣ ਸਾਡੀ ਹਿਸਟਰੀ ਨੇ ਵੀ ਸੱਚਖੰਡ, ਕਿਉਂਕਿ ਜਿਹੜੀ ਚੀਜ਼ ਦੀ ਲੋਕਾਂ ਨੂੰ ਚਾਹਤ ਹੋਵੇ ਲੋਕ ਉਹਦਾ ਫਾਇਦਾ ਵੀ ਉਠਾਉਂਦੇ ਨੇ, ਉਹ ਨਾਂ ਵੀ ਵਰਤੇ ਜਾਂਦੇ। ਹੁਣ ਭਾਈ ਬਾਲੇ ਦੇ ਜਨਮ ਸਾਖੀ ਨੇ ਉਸੇ ਬ੍ਰਹਮਣਿਜ਼ਮ ਦੇ ਪ੍ਰਚਾਰ ਨੂੰ ਅੱਗੇ ਤੋਰਦੇ ਹੋਇਆ ਗੁਰੂ ਨਾਨਕ ਨਾਲ ਇਹ ਜੋੜਿਆ ਵੀ ਗੁਰੂ ਨਾਨਕ ਦੋ ਵਾਰ ਸੱਚਖੰਡ ਗਏ। ਹੁਣ ਦੇਖਿਓ ਦੋ ਵਾਰ ਸੱਚਖੰਡ ਗਏ, ਇੱਕ ਵਾਰ ਪਹਾੜਾਂ ਦੀ ਉੱਪਰ ਚੋਟੀਆਂ ਸਰ ਕਰਦੇ ਹੋ, ਪੜ੍ਹ ਲਓ ਭਾਈ ਬਾਲੇ ਦੀ ਜਨਮ ਸਾਖੀ, ਕਿਉਂਕਿ ਜਿੱਥੇ ਅੱਜ ਭਾਈ ਬਾਲੇ ਦਾ ਨਾਮ ਵੀ ਸਾਬਤ ਨਹੀਂ ਹੁੰਦਾ ਕਿ ਗੁਰੂ ਸਾਹਿਬ ਦੇ ਨਾਲ ਕੋਈ ਭਾਈ ਬਾਲਾ ਸੀ, ਪਰ ਅਸੀਂ ਸਦੀਆਂ ਤੋਂ ਉਹ ਨਾਮ ਸਾਡੇ ਪਰੰਪਰਾਵਾਦੀ ਬਣ ਕੇ ਸਾਡੇ ਅੰਦਰ ਚ ਰੱਖ। ਕੀ ਕੁਝ ਐਸਾ ਹੈ ਜਿਹਨੂੰ ਅੱਜ ਸਾਨੂੰ ਵਿਚਾਰਨ ਦੀ ਲੋੜ ਹੈ? ਅੱਜ ਤੇ ਆਪਣੀਆਂ ਇੰਸਟੀਟਿਊਸ਼ਨ, ਮੈਂ ਤਾਂ ਉਹਨਾਂ ਵੀਰ ਪੜ੍ਹਿਆ ਲਿਖਿਆ ਤੇ ਹੈਰਾਨ ਹੁੰਦਾ ਜਿਹੜੇ ਇਹ ਸਭ ਕੁਝ ਅੱਖੀ ਦੇਖਦੇ ਆ, ਅਜੇ ਤੱਕ ਨਹੀਂ ਸਮਝ ਰਿਹਾ ਸਾਡੇ ਨਾਲ ਕੀ ਹੋ ਰਿਹਾ। ਜਨਮ ਸਾਖੀ ਵਾਲਾ ਕਹਿੰਦਾ ਵੀ ਬਾਲੇ ਮਰਦਾਨੇ ਨੂੰ ਆਖਿਆ ਜੀ
ਆਖੋ ਸਤ ਕਰਤਾਰ, ਅੱਖਾਂ ਬੰਦ ਕਰੋ, ਅੱਖਾਂ ਖੋਲੀਆਂ ਕਿਸੇ ਪਹਾੜ ਦੀ ਚੋਟੀ ਤੇ ਨੇ, ਤੇ ਉੱਥੇ ਬਾਲਾ ਪੁੱਛਦਾ ਹੈ ਜੀ ਅਸੀਂ ਕਿੱਥੇ ਹਾਂ, ਇਸ ਪਹਾੜ ਦਾ ਨਾਂ ਕੀ ਹੈ? ਕਹਿਣ ਲੱਗੇ ਅਸੀਂ ਧਰਤੀ ਤੋਂ 25,000 ਯੋਜਨ ਉੱਚੇ ਆ ਗਏ। ਹੁਣ ਤੁਸੀਂ ਸੋਚੋ ਇਹਨਾਂ ਮਤਲਬ ਲਿਖਾਰੀ ਇੰਨਾ ਅਨਪੜ੍ਹ ਹੈ। 27 ਮੀਲ ਦਾ ਇੱਕ ਯੋਜਨ ਹੁੰਦਾ ਤੇ 25,000 ਯੋਜਨ ਕਿੰਨੀ ਉਚਾਈ ਹੋ ਗਈ? ਇੰਨਾ ਕੋਈ ਪਹਾੜ ਉੱਚਾ ਹੈ ਹੀ ਨਹੀਂ। 25,000 ਯੋਜਨ ਦੀ ਉਚਾਈ ਤੇ ਹੈ। ਤੇ ਫਿਰ ਉਹ ਕਹਿੰਦਾ ਜੀ ਇਸ ਟਿਕਾਣੇ ਦਾ ਨਾਂ ਕੀ? ਅਖੇ ਇਹਦਾ ਨਾਂ ਹੈ ਉਨਾ ਪਹਾੜ, ਤੇ ਉਨਾ ਪਹਾੜਾ ਹੁਸ਼ਿਆਰਪੁਰ ਦੇ ਕੋਲ ਹੈ, ਉੱਥੇ ਗੁਰੂ ਨਾਨਕ ਕਹਿ ਵੀ ਗੁਰੂ ਨਾਨਕ ਦਾ ਅਸਥਾਨ ਵੀ ਹੁੰਦਾ। ਉਸ ਪਹਾੜ ਦਾ ਨਾਂ ਉਨਾ, ਉਸ ਸ਼ਹਿਰ ਦਾ ਨਾਂ ਉਨਾ, ਮੇਰਾ ਬਚਪਨ ਉੱਥੇ ਗੁਜ਼ਰਿਆ। ਮੈਂ ਕੀਰਤਨ ਪਹਿਲਾ ਜਿਹੜਾ ਆਰੰਭ ਕੀਤਾ, ਪਹਿਲਾ ਕੀਰਤਨ ਉਹਨੇ ਕੀਤਾ 9 ਸਾਲ ਦੀ ਉਮਰ ਵਿੱਚ। ਹੁਣ ਕਿਹੜੀ ਅਜੀਬ ਗੱਲ ਹੈ, ਜਨਮ ਸਾਖੀ ਵਾਲਾ ਕਹਿੰਦਾ ਜੀ 25,000 ਯੋਜਨ ਉੱਚੇ ਆ ਗਏ ਤੇ ਇਸ ਪਹਾੜ ਦਾ ਨਾਂ ਉਨਾ ਪਹਾੜ ਹੈ। ਹੁਣ ਉੱਥੇ ਫਿਰ ਗੁਰੂ ਨਾਨਕ ਨਾਲ ਕਿੰਨੀ ਸਾਡੇ ਨਾਲ ਇਤਿਹਾਸਿਕ ਤੌਰ ਤੇ ਵਧੀਕੀ ਹੋ ਰਹੀ ਹੈ। ਹੁਣ ਉਸ ਲਿਖਾਰੀ ਨੂੰ ਬਾਲੇ ਨੂੰ ਅਗਲੀ ਕਹਾਣੀ ਲਿਖਣ ਵਾਸਤੇ ਜ਼ਰੂਰੀ ਸੀ ਕਿ ਆਪ ਨਾਲ ਜਾਵੇ, ਨਹੀਂ ਤੇ ਕੌਣ ਲਿਖੇਗਾ ਉੱਥੇ ਕੀ ਹੋਇਆ? ਇਸ ਲਈ ਲਿਖਾਰੀ ਕਹਿੰਦਾ ਉੱਥੇ ਗੁਰੂ ਨਾਨਕ ਨੇ ਆਖਿਆ ਬਾਲਿਆ ਮਰਦਾਨੇ ਦੀ ਅਵਸਥਾ ਉੱਚੀ ਨਹੀਂ, ਇਸ ਲਈ ਇਹਨੂੰ ਮੈਂ ਉੱਥੇ ਨਹੀਂ ਜਾ ਸਕਦਾ। ਮੈਂ ਸੱਚਖੰਡ ਜਾਣਾ ਹੈ, ਇਹ ਉੱਥੇ ਨਹੀਂ ਜਾ ਸਕਦਾ, ਇਹਨੂੰ ਇੱਥੇ ਧਰੂ ਦੇ ਮੰਡਲ ਵਿੱਚ ਛੱਡ ਦਿੰਦੇ ਹਾਂ ਤੇ ਤੂੰ ਮੇਰੇ ਨਾਲ ਚੱਲ, ਆਪਾਂ ਉੱਪਰ ਚੱਲਾਂਗੇ। ਮੈਨੂੰ ਲੈ ਕੇ ਉਹ ਸੱਚਖੰਡ ਵਿੱਚ ਜਾਂਦੇ ਨੇ, ਉੱਥੋਂ ਦੀ ਕਹਾਣੀ ਉਹ ਤਾਂ ਹੀ ਲਿਖੇ ਜੇ ਗਿਆ ਤਾਂ। ਲਿਖਾਰੀ ਕਿੱਡਾ ਚਲਾ, ਕਿੱਡਾ ਚੁਸਤ, ਉਹਨੇ ਐਡੀ ਉਚਾਈ ਤੇ ਸੱਚਖੰਡ ਬਣਾ ਦਿੱਤਾ ਤੇ ਦੂਜੀ ਵਾਰ ਫਿਰ ਸੱਚਖੰਡ ਦੀ ਗੱਲ ਕਰਦੇ ਹਾਂ, ਉਸੇ ਲਿਖਾਰੀ ਨੇ ਇਹ ਪਾ ਦਿੱਤਾ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਈ ਨਦੀ ਵਿੱਚ ਟੁੱਬੀ ਲਾਈ ਤੇ ਟੁੱਬੀ ਲਾ ਕੇ ਸੱਚਖੰਡ ਚਲੇ ਗਏ, 3 ਦਿਨ ਸੱਚਖੰਡ ਰਹੇ, ਉੱਥੋਂ ਮੂਲ ਮੰਤਰ ਲਿਆ। ਗੱਲ ਵਿੱਚੋਂ ਗੱਲ ਸਾਹਮਣੇ ਆ ਜਾਂਦੀ, ਆਪਣੇ ਕਿਸੇ ਵੀਰ ਨੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕੀਰਤਨੀਆ ਸਿੰਘ ਨੇ ਹੋਰ ਗੱਲ ਵਧਾਈ ਪਿਛਲੇ ਦਿਨ, ਕੁਝ ਸਾਲ ਪਹਿਲਾਂ ਦੀ ਗੱਲ ਹੈ। ਉਹਨੇ ਇੱਥੋਂ ਤੱਕ ਕਹਿ ਦਿੱਤਾ ਕਿ 3ਜੇ ਦਿਨ ਗੁਰੂ ਨਾਨਕ ਕਹਿਣ ਲੱਗੇ ਮੈਂ ਵਾਪਸ ਜਾਣਾ ਤੇ ਰੱਬ ਨੇ ਆਖਿਆ, ਪ੍ਰਭੂ ਨੇ ਆਖਿਆ ਨਹੀਂ ਅਜੇ ਨਾਨਕ ਰੁਕ। ਕਹਿਣ ਲੱਗਾ ਜੀ ਵੀ 4ਵੇਂ ਦਿਨ ਤਾਂ ਧਰਤੀ 'ਤੇ ਲੋਕ ਚਫਾਹ ਕਰ ਦਿੰਦੇ ਨੇ, ਮਤ ਮੇਰਾ ਚਫਾਹ ਕਰ ਦੇ ਫਿਰ ਮੈਂ ਕਿਵੇਂ ਰਹਾਂ? ਇਸ ਲਈ ਮੈਨੂੰ ਜਾਣ ਲਈ ਤੇ ਮੇਰੇ ਕਹਿਣ ਦਾ ਮਤਲਬ ਇੰਨਾ ਕੁਝ ਅਸੀਂ ਸਾਹਮਣੇ ਸਾਡੇ ਸਾਹਮਣੇ ਹੋ ਰਿਹਾ, ਫਿਰ ਅਸੀਂ ਜਾਗਰਤੀ 'ਚ ਨਹੀਂ ਆ ਰਹੇ, ਪਛਾਣ ਨਹੀਂ ਰਹੇ ਵੀ ਕੀ ਹੋ ਰਿਹਾ। ਉਹਨੇ ਆਖਿਆ 3ਜੇ ਦਿਨ ਗੁਰੂ ਨਾਨਕ ਬਾਹਰ ਨਿਕਲੇ, ਉੱਥੋਂ ਗੁਰੂ ਮੰਤਰ ਲੈ ਗਿਆ। ਹੁਣ ਮੈਂ ਹੈਰਾਨ ਹਾਂ, ਮੈਂ ਇੱਕ ਵਾਰ ਸਵਾਲ ਕੀਤਾ ਸੀ ਵੀ ਭਲੇ ਕਿਸੇ ਨੇ ਗੁਰੂ ਨਾਨਕ ਕੋਲੋਂ ਜੇ ਪੁੱਛਿਆ ਕਿ ਨਾਨਕ ਤੁਸੀਂ ਸੱਚਖੰਡ ਗਏ ਹੋ, ਰੱਬ ਨਾਲ ਤੁਹਾਡਾ ਮੇਲ ਹੈ, ਸਤਿਗੁਰੂ ਬਾਣੀ ਵਿੱਚ ਵੀ ਇੱਕ ਗੱਲ ਕਹਿ ਰਹੇ ਨੇ ਕਿ ਗੁਰੂ ਨਾਨਕ ਨਿਕਟ ਵਸੇ ਬਣਵਾਰੀ, ਰੱਬ ਦੇ ਨੇੜੇ ਰਹਿੰਦਾ। ਸਾਨੂੰ ਜਿੱਥੇ ਤੁਸੀਂ ਕਹੇ ਹੋ ਉੱਥੋਂ ਦੇ ਸੱਚਖੰਡ ਦਾ ਐਡਰੈਸ ਦੇ ਦਿਓ, ਜੇ ਸਾਡਾ ਵੀ ਦਿਲ ਕਰੇ ਅਸੀਂ ਵੀ ਜਾ ਲਈਏ। ਹੁਣ ਦੇਖੋ ਗੁਰੂ ਨਾਨਕ ਜਦੋਂ ਸਾਨੂੰ ਸੱਚਖੰਡ ਦਾ ਐਡਰੈਸ ਦਿੰਦਾ ਉਦੋਂ ਕੀ ਕਹਿੰਦਾ? ਸਾਧ ਸੰਗਤ ਵੈਕੁੰਠ ਆ ਤਾਂ ਵੈਕੁੰਠ ਜਾ ਕੀਰਤਨ ਤੇਰਾ। ਕਿਹੜੀ ਅਜੀਬ ਗੱਲ, ਸਾਨੂੰ ਕਹਿੰਦਾ ਆ ਸਾਧ ਸੰਗਤ ਹੀ ਵੈਕੁੰਠ ਹੈ, ਰੱਬ ਇੱਥੇ ਹੀ ਰਹਿੰਦਾ। ਸਾਧ ਸੰਗਤ ਸੱਚਖੰਡ ਜਗਮਗ ਨੂਰ ਹੈ, ਭਾਈ ਗੁਰਦਾਸ ਵੀ ਕਹਿ ਰਹੇ ਇਹੋ ਹੀ ਸੱਚਖੰਡ ਹੈ। ਈਵਨ ਇੱਥੋਂ ਤੱਕ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਵਿੱਚ ਵੀ ਜਿੰਨੀ ਥਾਂ 'ਤੇ ਤੁਸੀਂ ਸੱਚਖੰਡ ਦੀ ਅਤੇ ਵੈਕੁੰਠ ਦੀ ਗੱਲ ਸੁਣੋਗੇ ਉਹ ਸਾਰੀ ਇੱਥੋਂ ਦੀ ਹੈ, ਕਿਸੇ ਹੋਰ ਆਕਾਸ਼ ਦੀ ਨਹੀਂ। ਕੀ ਉਹਨਾਂ ਭਾਈ ਬਾਲੇ ਵਾਲੀ ਜਨਮ ਸਾਫੀ ਨਹੀਂ ਪੜ੍ਹੀ ਹੋਵੇਗੀ? ਜੇ ਉਦੋਂ ਹੁੰਦੀ ਉਹ ਵੀ ਕਿਸੇ ਅਸਮਾਨ ਦੀ ਗੱਲ ਕਰਦੇ, ਉਹ ਵੀ ਕਿਸੇ ਪਹਾੜ ਦੀ ਗੱਲ ਕਰਦੇ। ਪਰ ਕਿਹੜੀ ਅਜੀਬ ਗੱਲ ਹੈ, ਗੁਰੂ ਨਾਨਕ ਆਪ
ਕਿਸੇ ਹੋਰ ਸੱਚਖੰਡ ਵਿੱਚ ਜਾਂਦਾ ਹੈ, ਸਾਨੂੰ ਕਿਸੇ ਹੋਰ ਸੱਚਖੰਡ ਤੇ ਟਾਲ ਦਿੰਦਾ। ਗੁਰੂ ਨਾਨਕ ਉਹ ਕਹਿੰਦਾ ਜੋ ਕੁਝ ਉਸਨੇ ਕਮਾਇਆ ਹੈ, ਸੱਚ ਕੀ ਬਾਣੀ ਨਾਨਕ ਆਖੇ। ਉਹ ਕਹਿੰਦਾ ਭਲਿਓ ਕਿਸੇ ਸੱਤਵੇਂ ਆਕਾਸ਼ ਤੇ ਕਿਸੇ ਇਸਲਾਮ ਦਾ ਅੱਲਾ ਰਹਿ ਸਕਦਾ, ਕਿਸੇ ਬੜੇ ਉੱਚੀਆਂ ਪਹਾੜੀਆਂ ਤੇ ਜਾ ਕੇ ਹਜ਼ਾਰਾਂ ਯੋਜਨਾ ਉੱਚਾ ਜਾ ਕੇ ਕਿਸੇ ਸੱਚਖੰਡ ਕਿਸੇ ਬੈਕੁੰਠ ਵਿੱਚ ਬ੍ਰਾਹਮਣ ਦਾ ਭਗਵਾਨ ਰਹਿ ਸਕਦਾ। ਮੇਰਾ ਰੱਬ ਤਾਂ ਮੇਰੇ ਅੰਦਰ ਹੈ। ਕਿੱਡਾ ਸਨ ਮੇਰਾ ਭਗਵਾਨ ਤਾਂ ਮੇਰੇ ਅੰਦਰ ਹੈ। ਬ੍ਰੇਕਫਾਸਟ ਕੀਤੀ ਸੀ। ਸੱਚਖੰਡ ਦਾ ਅਰਥ ਕੀ ਹੈ? ਅਸੀਂ ਤੁਸੀਂ ਸਾਰੇ ਇਸ ਬ੍ਰਹਿਮੰਡ ਦੇ ਇੱਕ ਖੰਡ ਹਾਂ। ਖੰਡ ਦਾ ਮਤਲਬ ਹੁੰਦਾ ਇੱਕ ਟੁਕੜਾ। ਸਾਰੇ ਬ੍ਰਹਿਮੰਡ ਦਾ, ਦੁਨੀਆਂ ਦਾ ਹਰ ਮਨੁੱਖ ਜੀਵ ਜਿਹੜਾ ਉਹ ਇੱਕ ਖੰਡ ਹੈ, ਟੁਕੜਾ ਹੈ। ਤੇ ਜਿਸ ਦੇ ਅੰਦਰ ਸੱਚ ਵਸਦਾ ਉਹ ਸੱਚਖੰਡ ਹੈ, ਸੱਚ ਦਾ ਟੁਕੜਾ। ਤੇ ਜਿਸ ਦੇ ਅੰਦਰ ਸੱਚ ਵਸਦਾ ਉੱਥੇ ਰੱਬ ਵਸਦਾ। ਪ੍ਰਭੂ ਨੂੰ ਕਿਤੇ ਬਾਹਰ ਢੂੰਡਣ ਦੀ ਲੋੜ ਨਹੀਂ। ਗੁਰੂ ਸਾਹਿਬ ਸਤਿਗੁਰੂ ਬਾਰ ਬਾਰ ਇੱਕ ਕਹਿ ਰਹੇ ਨੇ, ਦੱਖਣ ਦੇਸ ਹਰੀ ਕਾ ਵਾਸਾ ਪੱਛਮ ਅਲੋ ਮੁਕਾਮਾ, ਦਿਲ ਮੈਂ ਖੋ ਦਿਲੋ ਦਿਲ ਖੋਜੋ, ਦਿਲ ਮੈਂ ਖੋਜ ਦਿਲੋ ਦਿਲ ਖੋਜੋ, ਇਹੀ ਠਾਰ ਮੁਕਾਮਾ। ਕਿੱਡਾ ਸੌਖਾ ਧਰਮ ਹੈ, ਕਿੱਡਾ ਸਰਲ ਜੀਵਨ ਹੈ ਜੇ ਗੁਰੂ ਨਾਨਕ ਦੀ ਅਗਵਾਈ ਲਈਏ। ਤੇ ਇਹੋ ਸਰਲ ਜੀਵਨ ਦਾ ਰਸਤਾ ਬਾਬਾ ਕਬੀਰ ਕਹਿ ਰਹੇ ਨੇ, ਭਰਿਓ ਨਾ ਮੈਂ ਅੱਲਾ ਸੱਤਵੇਂ ਆਕਾਸ਼ ਤੇ ਰਹਿਣ ਵਾਲੇ ਅੱਲਾ ਦਾ ਪੈਰੋਕਾਰ ਬਣਨਾ ਚਾਹੁੰਦਾ, ਨਾ ਕਿਸੇ ਸੱਤਵੇਂ ਜਾਂ ਹਜ਼ਾਰਾਂ ਯੋਜਨਾ ਦੀ ਉਚਾਈ ਤੇ ਰਹਿਣ ਵਾਲੇ ਕਿਸੇ ਬੈਕੁੰਠ ਸੱਚਖੰਡ ਵਿੱਚ ਰਹਿਣ ਵਾਲੇ ਕਿਸੇ ਭਗਵਾਨ ਦਾ ਪੈਰੋਕਾਰ ਬਣਨਾ ਚਾਹੁੰਦਾ। ਕਹਿਣ ਲੱਗਾ ਮੈਂ ਕਿਹਨੂੰ ਆਖਾਂ ਇਹ ਲੋਕ ਉਹ ਗੱਲ ਅੱਗੇ ਲਹੋ ਸੁਣਦੇ ਨੇ, ਕਹਿੰਦੇ ਨੇ ਇਹ ਗੱਲਾਂ ਬੈਕੁੰਠ ਦੀਆਂ ਤੇ ਸਵਰਗ ਦੀਆਂ ਤੇ ਰੱਬ ਦੀਆਂ ਤੇ ਅੱਲਾ ਤਾਲਾ ਦੇ ਰਹਿਣ ਦੀਆਂ ਉਹ ਕਰਦੇ ਨੇ ਜਿਹੜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ, ਉਹ ਅੱਲਾ ਤਾਲਾ ਦੀਆਂ ਗੱਲਾਂ ਕਰਦੇ ਨੇ। ਲੱਗੇ ਆਪ ਆਪ ਕੋ ਮਰਮ ਨਾ ਜਾਣਨਾ, ਬਾਤਾਂ ਹੀ ਬੈਕੁੰਠ ਬਖਾਨਾ। ਆਪਣੇ ਆਪ ਨੂੰ ਤਾਂ ਜਾਣਦੇ ਨਹੀਂ, ਗੱਲਾਂ ਬਾਤਾਂ ਨਾਲ ਰੱਬ ਦੇ ਘਰ ਦੀਆਂ ਗੱਲਾਂ ਕਰ ਲੈਂਦੇ। ਕਹਿਣ ਲੱਗੇ ਬਾਬਾ ਕਬੀਰ ਕਿ ਮੇਰੇ ਕੋਲੋਂ ਕੋਈ ਪੁੱਛੇ ਮੈਂ ਕਿਹਨੂੰ ਆਖਾਂ ਸਮਝਾਵਾਂ ਕਿ ਭਰੇ ਹੋ। ਕਹਿ ਕਮੀ ਬੈਕੁੰਠ
चलो वेखिए सानू भी उत्थे स्वर्ग मिलेगा, सानू भी उत्थे बहिष्ट मिलेगा, ऐसे लालच। बल्कि हिस्ट्री विच इक वारी मैं जिक्र भी कीता सी कि हजरत मुहम्मद साहब दे चाचा जी, चाचा अबू तालिब करके उन्हां दा नां सी, जदों औखा समा आया हजरत साहब दे उदों उन्हां ने बड़ी मदद कीती। हिस्ट्री दे मुताबिक बड़ा साथ दे अपने कोल रखिया, कुदरती बड़ा प्यार सी। अबू तालिब जी का अंत समा नेड़े आया ते कोल बैठे सन हजरत मुहम्मद साहब, कहिंदे ने अखां भर आए। ते चाचा अबू तालिब ने पुछया, बेटा तू तो पैगंबरी का दावा करना है, महान पुरुष बनना है, ते मैं जान लगा जिहड़ा सारा संसार नहीं जाना, ते तेरिया अखा विच आंसू क्यों? कह लगा उत्थे जवाब है लिखा आया कि चाचा जान मैं इसलिए नहीं रोया कि तुसी जा रहे हो, इसलिए रोया कि तुसी क्योंकि अजे तक पक्के मुसलमान नहीं बने, तुहानू बहिष्त नहीं मिलना। इंदा मतलब ਇੰਨੀ ਮਦਦ ਕਰਨ ਵਾਲੇ, ਇੰਨੀ ਨੇੜਤਾ ਰੱਖਣ ਵਾਲੇ ਪ੍ਰਤੀ ਵੀ ਅਜੇ ਸ਼ੱਕ ਹੈ ਕਿ ਉਹਨੂੰ ਬਹਿਸ਼ਤ ਨਹੀਂ ਮਿਲੇਗਾ। ਬਹਿਸ਼ਤ ਤੇ ਸਵਰਗਾਂ ਦਾ ਲਾਲਚ ਮਨੁੱਖ ਦੇ ਜੀਵਨ ਦੇ ਪੰਧ ਲਈ ਇੱਕ ਗੱਲ ਦੀ ਜ਼ੰਜੀਰ ਬਣ ਗਿਆ। ਗੁਰੂ ਨੇ ਉਹ ਜ਼ੰਜੀਰਾਂ ਤੋੜੀਆਂ ਅਤੇ ਆਖਿਆ ਨਹੀਂ, ਜਿਵੇਂ ਪਿਛਲੇ ਸ਼ਬਦ ਵਿੱਚ ਬਾਬਾ ਕਬੀਰ ਜੀ ਨੇ ਲਫਜ਼ ਵਰਤੇ ਸਨ ਕਿ ਪਿਸ਼ਤ ਨਜ਼ੀਕ ਰਾਖ ਰਹਿਮਾਨਾ, ਤੇਰੀ ਚਰਨ ਸ਼ਰਨ ਵਿੱਚ ਆਇਆ, ਤੂੰ ਖਸਮਾਨਾ ਕਰ, ਤੂੰ ਆਪਣੇ ਚਰਨਾਂ ਦੇ ਜਿਹੜਾ ਬਹਿਸ਼ਤ ਹੈ ਨਾ ਉਹਦੇ ਮੈਨੂੰ ਨੇੜੇ ਰੱਖ ਲਿਆ ਬਸ। ਅਤੇ ਗੁਰੂ ਨੇ ਵੀ ਉਹ ਗੱਲ ਆਖੀ, ਕਹਿਣ ਲੱਗੇ ਸੁਰਗ ਨਰਕ ਤੇ ਮੈਂ ਰਹੋ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਟ ਮੇਂ ਰਹੋ ਅੰਤਰਾਦ, ਤੇਰੇ ਚਰਨਾਂ ਵਿੱਚ ਤੇਰੇ ਨਾਲ ਜੁੜ ਕੇ ਤੇਰੇ ਸਿਮਰਨ ਵਿੱਚ ਬਸ ਮੈਨੂੰ ਬੈਕੁੰਠ ਹੈ, ਮੈਨੂੰ ਸੱਚਖੰਡ ਹੈ, ਮੈਨੂੰ ਕਿਸੇ ਹੋਰ ਸੱਚਖੰਡ ਦੀ ਲੋੜ ਨਹੀਂ। ਕਿੰਨਾ ਸਰਲ ਜੀਵਨ ਹੈ ਜਿਹੜਾ ਗੁਰੂ ਨਾਨਕ ਸਿੱਖੀ ਨੂੰ ਦੇ ਰਿਹਾ, ਪਰ ਸਿੱਖ ਫਿਰ ਉਹ ਸਰਲ ਜੀਵਨ ਦੇਣ ਵਾਲੀ ਗੁਰੂ ਕੀ ਸਿੱਖਿਆ ਰੂਪ ਬਾਣੀ ਨੂੰ ਤਿਆਗ ਕੇ ਹੋਰ ਹੋਰ ਗ੍ਰੰਥਾਂ ਦੇ ਪੜ੍ਹ ਪੜ੍ਹ ਕੇ ਉਹਨਾਂ ਦੇ ਮਗਰ ਜੀਵਨ ਗੁਜ਼ਾਰ ਰਿਹਾ, ਆਪਣੇ ਆਪ ਨੂੰ ਆਪ ਖੁਦ ਜ਼ੰਜੀਰਾਂ ਵਿੱਚ ਜਕੜ ਰਿਹਾ। ਪਰੇਸ਼ਾਨ ਵੀ ਹੁੰਦਾ, ਇਹ ਨਹੀਂ ਗੱਲ ਪਰੇਸ਼ਾਨ ਹੁੰਦਾ, ਹੁਣ ਵੀ ਪਰੇਸ਼ਾਨੀ ਕਿੰਨੀ ਬਣੀ ਹੋਈ, ਅੱਜ ਉਹੋ ਹੀ ਜ਼ੰਜੀਰਾਂ ਤੋੜਨ 'ਤੇ ਲੱਗੇ ਨਾ ਜਿਹੜੀਆਂ ਮੈਨੂੰ ਨਾਮ ਲੈਣਾ ਚਾਹੁੰਦਾ। ਇੱਥੇ ਵੀ ਵੀਰ ਸਨ ਜਿਹੜੇ ਉਹਨਾਂ ਹੀ ਜ਼ੰਜੀਰਾਂ ਦਾ ਗੱਲ ਕਰਦੇ, ਹੁਣ ਹਾਂਜੀ ਇਹ ਨਹੀਂ ਤੋੜਨੀਆਂ ਸਾਡੀ ਇੰਸਟੀਟਿਊਸ਼ਨ, ਉਹ ਸਾਰੀ ਕੌਮ ਵੀ ਤੋੜਦੀ ਜਦੋਂ ਫਟਫਟਾ, ਜਦੋਂ ਆਪਣਾ ਹੀ ਸਾਹ ਗੁੰਮ ਹੋਣ ਲੱਗਾ ਹੈ। ਅਤੇ ਚੰਗਾ ਅੱਗੋਂ ਦੇ ਜੇ ਚੇਤੀ ਹੈ ਤਾਂ ਕਾਇਤ ਵੇਲੇ ਸਜਾਏ, ਵਕਤ ਨਾਲ ਸੰਭਲੀਏ, ਗੁਰਬਾਣੀ ਦੀ ਅਗਵਾਈ ਲਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲੀਏ ਤਾਂ ਕਿ ਜੀਵਨ ਸੁਖਾਲਾ ਹੋ ਜਾਏ। ਇਹਨਾਂ ਸ਼ਬਦਾਂ ਨਾਲ ਫਿਲਮਾਂ ਦਾ ਜਾ ਚੁੱਕਾ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।